ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਭ ਦਾ IFN ਪੰਜਾਬੀ ਤੇ। ਤੁਸੀਂ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਰੈਸਿਪੀਜ਼ ਦੀ ਸਾਰੀ ਨੋਟੀਫਿਕੇਸ਼ਨਸ ਮਿਲ ਜਾਣਗੀਆਂ। ਲੋਹੜੀ ਨੇੜੇ ਪਾਸੇ ਹੈ ਤੇ ਅੱਜ ਅਸੀਂ ਬਣਾਵਾਂਗੇ ਲੋਹੜੀ ਸਪੈਸ਼ਲ ਵਾਸਤੇ ਗੁੜ ਦਾ ਪਰੌਂਠਾ। तो चलिए देखने हैं किस तरह बनता है साडा गुड़ दा परौंठा। सब तो पहले असी लवांगे एक आटे दा पेड़ा। परौंठा बनाने लगे इस करके पेड़ा थोड़ा वड्डा होना चाहिए। इनू असी इस सुक्के आटे विच डुबो लवांगे थोड़ा ताकि वेलण वास्ते आसानी रहे। ਹੁਣ ਅਸੀਂ ਆਪਣੀ ਗੈਸ ਸ਼ੁਰੂ ਕਰ ਦੇਨੇ ਆ ताकि साडा तवा अच्छा गर्म हो जाए। सब तो पहले असी लवांगे घिओ 1 चम्मच। इनू अच्छी तरह असी परांठे ते स्प्रेड कर देंगे। फिर असी लवांगे गुड़ दी शक्कर। इनू भी असी अच्छी तरह स्प्रेड कर देंगे। हुण इनू असी रोल कर लैने आ। ਹੁਣ ਅਸੀਂ ਇਹਨੂੰ ਵੇਲ ਲਵਾਂਗੇ। ਹੁਣ ਅਸੀਂ ਇਹਨੂੰ ਤਵੇ ਤੇ ਪਾ ਦੇਵਾਂਗੇ। ਤਵਾ ਸਾਡਾ ਅੱਛਾ ਗਰਮ ਹੋ ਗਿਆ। ਤੁਸੀਂ ਦੇਖ ਸਕਦੇ ਹੋ ਸਾਡਾ ਪਰਾਂਠਾ ਅੱਛੀ ਤਰ੍ਹਾਂ ਸਿਕ ਚੁੱਕਿਆ ਹੈ। ਹੁਣ ਅਸੀਂ ਇਹਦੇ ਤੇ ਲਗਾਵਾਂਗੇ ਥੋੜਾ ਜਿਹਾ ਘਿਓ। ਗੈਸ ਨੂੰ ਸਿਮ ਤੇ ਕਰ ਦੇਵਾਂਗੇ ਤਾਂ ਕਿ ਸਾਡਾ ਪਰਾਂਠਾ ਥੋੜਾ ਕੜਕ ਔਰ ਕਰਾਰਾ ਹੋ ਜਾਏ। ਹੁਣ ਤੁਸੀਂ ਦੇਖ ਸਕਦੇ ਹੋ ਸਾਡਾ ਪਰਾਂਠਾ ਇੱਕਦਮ ਅੱਛਾ ਔਰ ਕੜਕ ਬਣ ਗਿਆ ਹੈ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਨਿਕਾਲਨੇ ਆ। ਉਹਦੇ ਉੱਤੇ ਅਸੀਂ ਪਾਵਾਂਗੇ 1 ਅੱਧੀ ਚਮਚ ਸ਼ੱਕਰ ਹੋਰ ਔਰ ਉਹਦੇ ਉੱਤੇ ਅਸੀਂ ਪਾਵਾਂਗੇ ਥੋੜਾ ਜਿਹਾ ਮੱਖਣ। ਇਹ ਰਹੇ ਸਾਡੇ ਗੁੜ ਦੇ ਪਰੌਂਠੇ ਇੱਕਦਮ ਤਿਆਰ। ਖਾਓ ਔਰ ਜ਼ਰੂਰ ਬਣਾਓ ਔਰ ਸਾਨੂੰ ਲਿਖ ਭੇਜੋ ਕਿ ਤੁਹਾਡੀ ਰੈਸਿਪੀ ਕਿਸ ਤਰ੍ਹਾਂ ਬਣੀ। ਲਾਈਕ ਸ਼ੇਅਰ ਔਰ ਸਬਸਕ੍ਰਾਈਬ ਕਰੋ IFN ਪੰਜਾਬੀ ਨੂੰ। And happy Lohri to all of you. Sat Shri Akal.